सत श्री अकाल जी, मैं अमरजीत धमान, तुम देख रहे हो ए धमान चैनल। सो धन धन श्री गुरु नानक देव जी दे गुरपुरब दियां साडे वल्लों अते साडे चैनल वल्लों पूरे विश्व नूं लख लख मुबारकां। अज कुराली शहर दे जो मरिंडा रोड ते गुरद्वारा श्री हरगोबिंदगढ़ साहिब है, इत्थे गुरपुरब बड़ी धूमधाम दे नाल मनाया जा रहा है। सो इत्थे दस्तार मुकाबले भी करवाए जा रहे ने, कीर्तन भी हो रहा है, अते लंगर दियां भी तुहानूं तस्वीरां दिखावांगे। ते आओ दिखाउने आ तुहानूं इह सारी पूरी इत्थों दी जो है जानकारी। जी सत श्रीकाल सर। सत श्रीकाल वीर जी। अज नौजवानों के वालों दस्तार का जो मुकाबला करवाया गया, की कहोगे ये बारे? पहले तो जी मैं अब पहले पातशाह जी साहब श्री गुरु नानक देव जी के गुरपुरब दियाँ समूह सिख जगत को बधाइया दिंदा, और मैं बहुत ही खुशी का इजहार अपने मन च कर रहा कि जिहड़ी इह साडे वीर खालसा दस्तार अकैडमी साडे वीर हर्षदीप होनी ये एडा वड्डा उपराला जिहड़े कि दस्तार की अहमियत और दस्तार नूं सजाउणा और दस्तार बारे एक स्पिरिट पैदा करनी कि असी एक सिख की पहचान पग दे नाल है, क्योंकि हजारां दे विच भी कल्ला खड़ा एक पग वाला सरदार उहनूं सरदार जी कह के सारे लोग बुलाउंदे आ। ये साडे दसवें पातशाह साहब श्री गुरु गोबिंद सिंह जी की बख्शिश है जी, और मैं बहुत ही
बहुत ही खुशी का ये पल महसूस कर रहा कि साडा नौजवान सिख नौजवान साडे सारे वीर बहुत ही इन्हां च बहुत जो मैं देखिया किन्ना वधिया तरीके दे नाल ये उत्साहित कर रहे हैं कि आपां नाले सिक्खी वल आईए ते नाले दस्तारा इन्नियां सोहणियां सोहणियां सजा के मुंडे साडे पूरे दुनिया दे विच एक सिख की वक्री पहचान जिहड़ी साडी पग नाल बनी हुई है उहदा बहुत वड्डा ये अपना योगदान पा रहे हैं। मैं इन्हां नूं बहुत ही बधाई का पात्र है सारी अकैडमी इन्हां शब्दों के नाल मैं अज दे दिन ते गुरपुरब दियां सारी संगत नूं फिर लख लख वधाइयां अकैडमी दे सारे वीरां नूं लख लख वधाइयां जी। हाँ जी, हाँ जी, की नाम है जी अपना? मेरा जी सरदार लवप्रीत सिंह है जी। पहला तो तुहानूं अज दे गुरपुरब दियां बहुत बहुत मुबारकां वधाइयां मेरे वल्लों मेरी टीम वल्लों सारिआं नूं श्री गुरु नानक देव जी दे गुरपुरब दियां लख लख मुबारकां जी। हाँ जी, तो अज तुसीं दस्तार मुकाबला करवाया है की कहोगे? देखो जी, इह जिहड़े साडे नाल साडे टीम वर्क ने वीर ने साडे वीर हर्षदीप सिंह जी, वीर सिमरनप्रीत सिंह जी, वीर प्रभजोत सिंह जी और इन्हां दी जिहड़ी कराली की सारी टीम है इन्हां दा असीं पहला तहे दिलों धन्नवाद करते हैं जिन्हां ने यह एक छोटा जिहा उपराला किया जिस दे नाल कि जिहड़े साडे नौजवान बच्चे अजकल गलत दिशा वल जां नशियां वल जा रहे ने उन्हां नूं मुड़ वापस सिक्की सरूप विच लिआउण लई इह बहुत ही बड़ा उपराला ते अजिहे उपराले आपां नूं हरेक पिंड दे विच करने चाहिए हन जिस नाल कि साडे जिहड़े बच्चे ने एक तो सिक्की लहर वल प्रेरित होणगे ते नंबर दो ते उह सिख गुरुआं ने जो सानूं दस्सिआ है वी अपने सिक्की सरूप नाल किवें प्यार करना है किवें जीवन बतीत करना है उहदी सेध आपां नूं इन्हां छोटे छोटे समागमां तों मिलदी रहेगी। ते मैं फिर दुबारा तहे दिलों धन्नवाद करदा हाँ सारे प्रबंधक जिन्हां दा एम सी साहब दा इलाके दी संगत दा जिन्हां ने वीरना नूं हौसला दे के इस छोटे जे कार्ज नूं बहुत बड़ा कार्ज देखिआ। वाहिगुरू जी का खालसा वाहिगुरू जी की फतेह। Thank you.
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ। ਹਾਂਜੀ ਅੱਜ ਸੇਵਾ ਕਰ ਰਹੇ ਹੋ ਗੁਰਪੁਰਬ ਦੇ ਦਿਨ। ਹਾਂਜੀ ਮਹਾਰਾਜ ਜੀ ਬਾਬਾ ਨਾਨਕ ਸਾਹਿਬ ਜੀ ਨੇ ਵੀਰ ਬਦਲ ਲੰਗਰ ਚਲਾਇਆ ਸੀ ਉਹੀ ਜੁਗਾਂ ਜੁਗਾਂ ਤੱਕ ਚੱਲਦਾ ਰਹੇਗਾ। ਪਰਮਾਤਮਾ ਇਸ ਦੇ ਵਿੱਚ ਬਰਕਤਾਂ ਪਾਵੇ ਜੀ ਔਰ ਇਹ ਜੁਗਾਂ ਜੁਗੰਤਰਾਂ ਤੱਕ ਚੱਲਦਾ ਰਹੇ। ਠੀਕ ਹੈ ਜੀ ਔਰ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੀਆਂ ਔਰ ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ। ਥੈਂਕ ਯੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੀਆ ਸ਼ਰਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ, ਕੀ ਕਹੋਗੇ ਸੰਗਤ ਨੂੰ? ਮੇਰੇ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਬਾਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਮ ਕਿਆ ਤੁਹਾਡਾ? ਸਾਡਾ ਨਾਮ ਗੁਣਵੀਰ ਸਿੰਘ ਹੈ। ਅੱਛਾ ਅੱਜ ਗੁਰਦੁਆਰੇ ਵਿੱਚ ਕੀ ਹੈ? ਅੱਜ ਗੁਰਦੁਆਰੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਲਈ ਬਹੁਤ ਸਾਰੀ ਸੰਗਤ ਆਈ ਹੈ। ਅੱਛਾ ਠੀਕ ਹੈ। ਗੁਰੂ ਨਾਨਕ ਦੇਵ ਜੀ ਕਿੰਨਵੇਂ ਪਾਤਸ਼ਾਹ ਆਈ ਸੀਗੀ? ਉਹ ਸਾਡੇ ਸਿੱਖ ਖਾਲਸੇ ਦੀ ਪਹਿਲੀ ਪਾਤਸ਼ਾਹ ਸੀ। ਹਾਂ ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀ? ਨਾਨਕਾ ਸਾਹਿਬ ਹੋਇਆ ਸੀ। ਅੱਛਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੀ। ਸੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਪ੍ਰਕਾਸ਼ ਉਤਸਵ ਹੈ, ਕੀ ਕਹੋਗੇ? ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਪੰਜਾਬ ਦੀਆਂ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਭਾਈ, ਜਿੱਥੇ ਸਿੱਖ ਧਰਮ ਦੇ, ਸਿੱਖ ਧਰਮ ਨਹੀਂ ਇਕੱਲਾ ਈਸਾਈ ਜੈਨੀ ਬੋਧੀ ਆਪਣੇ ਹਿੰਦੂ ਵੀਰ ਸਾਰੇ ਹੀ ਗੁਰੂ ਨਾਨਕ ਦੇਵ ਜੀ ਸਾਹਿਬ ਮਹਾਰਾਜ ਦਾ ਪੂਰੇ ਜਹੋ ਜਲਾਲ ਦੇ ਨਾਲ ਬੜੇ ਖੁਸ਼ੀ ਉਤਸ਼ਾਹ ਦੇ ਨਾਲ ਗੁਰਪੁਰਬ ਮਨਾ ਰਹੇ ਹੈ। ਸਾਰੇ ਇੱਕ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਨੂੰ ਲੈ ਕੇ ਪਿਆਰ ਨਿਮਰਤਾ ਦੇ ਆ, ਪ੍ਰੇਮ ਭਾਵਨਾ ਦੇ ਨਾਲ ਸਾਡੇ ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਕੱਲ੍ਹ ਬਹੁਤ ਵੱਡੇ ਪੱਧਰ 'ਤੇ ਨਗਰ ਕੀਰਤਨ ਨਿਕਲਿਆ, ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਹਾਂ, ਗੁਰੂ ਜਸ ਹੋਇਆ ਅਤੇ ਸੰਗਤਾਂ ਸਿਮਰਨ ਕਰ ਰਹੀਆਂ, ਲਾਹਾਵਾਰ ਪ੍ਰਾਪਤ ਕਰ ਰਹੀਆਂ। ਨਿਮਰਤਾ ਦੇ ਨਾਲ ਸ਼ਾਂਤੀ ਦੇ ਨਾਲ ਸੇਵਾ ਕਰੋ, ਮਹਾਰਾਜ ਸਾਨੂੰ ਖੁਸ਼ੀਆਂ ਬਖਸ਼ਣ, ਸਾਡੇ ਜਨਮਾਂ ਜਨਮਾਂ ਦੀ ਭੁੱਲਾਂ ਬਖਸ਼ਣ। ਸਾਰੀਆਂ ਸੰਗਤਾਂ ਦੀਆਂ ਅਸੀਸਾਂ ਮੰਗਦੇ ਹਾਂ, ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦੇ ਹਾਂ ਅਤੇ ਸਾਰੀ ਟੀਮ ਦਾ ਵੀ ਧੰਨਵਾਦ ਕਰਦੇ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਬੇਟਾ? ਯਤੀ ਸਿੰਗਲਾ। ਅੱਜ ਤੁਸੀਂ ਕਿਹੜੇ ਗੁਰਦੁਆਰੇ 'ਚ ਆਏ ਹੋਏ ਹੋ? ਹਾਂਜੀ। ਇੱਥੇ ਕੀ ਹੋ ਰਿਹਾ ਅੱਜ? ਇੱਥੇ ਲੰਗਰ ਭੀੜ ਬਹੁਤ ਹੈ। ਓਕੇ ਗੁਰਪੁਰਬ ਹੈ ਨਾ ਅੱਜ? ਹਾਂਜੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕੀ ਅੱਜ ਬਰਥਡੇ? ਬਰਥਡੇ ਅੱਛਾ, ਉਹਨਾਂ ਦਾ ਬਰਥਡੇ ਕਿਹੜੇ ਸਨ ਵਿੱਚ ਹੋਇਆ ਸੀ? 1469। ਓਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ। ਕੀ ਨਾਮ ਹੈ ਬੇਟਾ? ਤਰਨਜੀਤ ਸਿੰਘ। ਕਿਹੜੀ ਕਲਾਸ 'ਚ ਪੜ੍ਹਦੇ? 4th। ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਹੈ? ਗੁਰੂ ਨਾਨਕ ਦੇਵ ਜੀ ਦਾ ਬਰਥਡੇ। ਬਰਥਡੇ ਆ। ਗੁਰੂ ਨਾਨਕ ਦੇਵ ਜੀ ਦਾ ਬਰਥਡੇ ਜਨਮ ਕਿੱਥੇ ਹੋਇਆ ਸੀ? ਰਾਏਕੋਟ ਜੀ ਤਵੰਡੀ ਨਗਾਣੇ ਸਾਹਿਬ। ਅੱਛਾ। ਉਹ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਮ ਕੀ ਸੀ? ਨੈਤਾ ਕਾਲੂ। ਉਹਨਾਂ ਦੀ ਮਾਤਾ ਦਾ ਨਾਮ ਕੀ ਸੀ? ਤ੍ਰਿਪਤਾ ਦੇਵੀ। ਤ੍ਰਿਪਤਾ ਦੇਵੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੂਲ ਮੰਤਰ ਆਉਂਦਾ? ਏਕਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈ ਅਕਾਲ ਮੂਰਤਿ ਜੁਨੀ ਸੈਵਨ ਗੁਰਪ੍ਰਸਾਦ ਜਬ ਆਸਤ ਚੁਗਾਸਤ ਹੈ ਪਿਸਤ ਨਾਨੋ ਕੀ ਪਿਸਤ ਸੋਚੇ ਸੋਚ ਨਾ ਹੋਵੀ ਜਲਾਇ ਅਮਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨੇ ਹਾਰ ਸਤਿ ਸ੍ਰੀ ਅਕਾਲ। ਕੀ ਨਾਮ ਹੈ ਬੇਟਾ? ਅਗਮਜੀਤ ਸਿੰਘ। ਕਿਹੜੀ ਕਲਾਸ 'ਚ ਪੜ੍ਹਦੇ ਹੋ? 3rd। ਅੱਜ ਗੁਰਦੁਆਰਾ ਸਾਹਿਬ 'ਚ ਆਏ ਹੋ, ਕੀ ਹੈ? ਇੱਥੇ ਗੁਰੂ ਨਾਨਕ ਦੇਵ ਜੀ ਦਾ ਅੱਜ ਗੁਰਪੁਰਬ ਹੈ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ। ਹਾਂਜੀ ਠੀਕ ਹੈ। ਅਤੇ ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀ? ਲਾਏ ਭਾਈ ਦੀ ਤਰਵੰਡੀ ਜੋ ਪਾਕਿਸਤਾਨ ਦੇ ਵਿਖੇ ਹੈ। ਕਿਹੜੇ ਸਨ ਵਿੱਚ ਹੋਇਆ ਸੀ? 1469। ਗੁਰੂ ਨਾਨਕ ਦੇਵ ਜੀ ਦੇ ਨਾਲ ਕੌਣ ਰਹਿੰਦੇ ਸੀ? ਭਾਈ ਮਰਦਾਨਾ ਜੀ, ਭਾਈ ਬਾਲਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
गुरपुरब दियां सारियां संगतां नूं लख लख बधाइयां होण दी। की नाम है बेटा? तानिया वर्मा। ओके, सो अज तुसी गुरुद्वारा साहब दे विच आए हो, इत्थे की हो रहा, क्यों आए? गुरुद्वारा साहब दे विच असी इक तां मत्था टेकण आए क्योंकि अज गुरपुरब दी है। सब तो पहला तो गुरपुरब दियां सब नूं लख लख बधाइयां। इत्थे सानूं बहुत ही कुछ सीखण नूं मिल रहा, जिवें कि असी देख रहे हैं कि लोग कई लोग किन्नी सेवा कर रहे हैं। जिहड़े लोग सेवा कर रहे उन्हां नूं उस सेवा दा फल भी मिलेगा। पर सानूं बहुत कुछ सीखण नूं मिल रहा है। कई बच्चों ने शब्द भी गाए ने, असी भी शब्द गाए ने, तो सानूं गिफ्ट भी मिले ने। सानूं इत्थे आके बहुत वधिया लग रहा है। लंगर छकिया इत्थे? नहीं जी, हाले तक तां नहीं छकिया जी। छकना। सो ये जिहड़ा लंगर है ये गुरु नानक देव जी ने शुरू किया सी, किन्ने रुपयां च किया सी? 20 रुपए विच। 20 रुपए। वाहेगुरु जी का खालसा, वाहेगुरु जी का खालसा, वाहेगुरु जी की फतेह। की नाम है बेटा? अदिति वर्मा। अच्छा, कितने पढ़ते हो तुसी? देवी मॉडल सीनियर सेकेंडरी स्कूल। ओके, सो अज गुरुद्वारा साहब दे विच आए हो, श्री गुरु नानक देव जी का गुरपुरब है, तो उन्हों का मतलब कि माता जी का नाम की सी? श्री माता तृप्ता जी। ਉਹਨਾਂ ਦਾ ਜਨਮ ਕਿਹੜੇ ਸੰਨ ਵਿੱਚ ਹੋਇਆ ਸੀ? 1469। ਉਹਨਾਂ ਦਾ ਜਨਮ ਹੋਇਆ ਕਿੱਥੇ ਸੀ? ਨਖਾਣਾ ਸਾਹਿਬ, ਪਾਕਿਸਤਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ? ਮੇਰਾ ਨਾਮ ਪ੍ਰਭਪ੍ਰੀਤ ਸਿੰਘ। ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਗੁਰਦੁਆਰਾ ਸਾਹਿਬ ਦੇ ਵਿੱਚ, ਕੀ ਕਹੋਗੇ ਉਹਨਾਂ ਦੇ ਬਾਰੇ? ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਪਹਿਲਾਂ ਤਾਂ ਸਮੂਹ ਸੰਗਤਾਂ ਨੂੰ ਔਰ ਇਹ ਧਮਾਨ ਚੈਨਲ ਦੇ ਤੁਹਾਡੇ ਸਮੂਹ ਮੈਂਬਰਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਅਤੇ ਅੱਜ ਦੇ ਦਿਨ ਸਿੱਖਾਂ ਦੇ ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਜੋ ਨਨਕਾਣਾ ਸਾਹਿਬ ਦੀ ਧਰਤੀ 'ਤੇ ਮਾਤਾ ਤ੍ਰਿਪਤਾ ਜੀ ਅਤੇ ਪਿਤਾ ਮਹਿਤਾ ਕਾਲੂ ਜੀ ਦੇ ਕੁੱਖੋਂ ਜਿਹੜਾ ਇਹ ਜਨਮ ਧਾਰਿਆ ਸੀ ਉਹਨਾਂ ਨੇ, ਅਤੇ ਜੋ ਸਭ ਤੋਂ ਪਹਿਲੇ ਜਿਹੜੇ ਦਰਸ਼ਨ ਕਰੇ ਸੀ ਉਹ ਜਿਹੜੀ ਸੀ ਬੀਬੀ ਦੌਲਤਾ ਦਾਈ, ਜਿਹਨੇ ਗੁਰੂ ਨਾਨਕ ਸਾਹਿਬ ਦਾ ਮੁਖੜਾ ਤੱਕੇ ਸੀ ਸਭ ਤੋਂ ਪਹਿਲਾਂ, ਉਹ ਭਾਗਾਂ ਵਾਲੀ ਬੀਬੀ ਸੀ। ਉਹ ਤੋਂ ਬਾਅਦ ਬੀਬੇ ਨਾਨਕੀ ਜੀ, ਜਿਹਨੇ ਆਪਣੇ ਵੀਰ ਦੇ ਦਰਸ਼ਨ ਕੀਤੇ ਕਿ ਇਸ ਸੰਸਾਰ 'ਤੇ ਗੁਰੂ ਨਾਨਕ ਸਾਹਿਬ ਜਦੋਂ ਆਏ ਸਾਰੇ ਪਾਸੇ ਜਿਹੜਾ ਧੁੰਦ ਦਾ ਪਸਾਰਾ ਹੋਇਆ ਸੀ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀਆਂ ਉਦਾਸੀਆਂ ਦੇ ਅਧੀਨ ਜੋ ਸੰਗਤਾਂ ਨੂੰ ਉਪਦੇਸ਼ ਦਿੱਤਾ, ਕਿਰਤ ਕਰੋ ਨਾਮ ਜੋ ਵੰਡ ਕੇ ਛਕੋ ਦੀ, ਔਰ ਮੈਂ ਸਮੂਹ ਸੰਗਤਾਂ ਨੂੰ ਫਿਰ ਦੁਬਾਰਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।